गेम शो नमस्ते ससिकाल अदाब के मुनाशन प्यारे दोस्तों प्यारे दर्शकों आप जी ले दीपक तिमान हर सोमवार लेके आंदा जस कैमरे दी नज़र। और आज सोमवार हैगा और 7 बजे का टाइम हो गया हैगा और जस कैमरे नज़र प्रोग्राम आपां शुरू कर चुके हैगे और तुसी यह जस टीवी दे उत्ते जस कैमरे नज़र देखना भी शुरू कर चुके हैगे। जी हाँ, बड़िया खूबसूरत स्टोरियां हैगियां अज अपने दे कोल। अरिजोना दे विच तियां मनाईयां गईयां, उस तो बाद मैरीलैंड दे विच वर्जीनिया दे विच मिस पंजाबन यानी कि पंजाबन क्लब वालों एक बहुत वधिया प्रोग्राम कीता गया, यानी कहना मतलब कि गिद्दे पै रहे ने। सारा कुछ आपां तुहाडे नाल सांझा करांगे, पर उस तो पहला पिछले हफ्तों तो चलता आ रहा हैगा कि IDP USA इंडियन डे परेड USA हिक्सविल वालिया ने 8 अगस्त ऐतवार कल उन्होंने यह 75वीं जो इंडिपेंडेंस हैगी है उहदे उत्ते हिक्सविल दे अंदर 10वीं परेड कढ़ी हैगी है। और इस परेड दे विच बड़े ट्विस्ट हैगे आ, डिग्निटीज आए सीगे जिन्ने भी उत्थे नासा काउंटी दे हैगे आ। आपां पहलां परेड की शुरुआत कर लैने हैगे आ, उस तों बाद जिथे ट्विस्ट आऊगा उत्थे आपां ट्विस्ट की भी गल कर लाँगे कि इस परेड दे विच हिक्सविल दे अंदर की होया। तो आओ लैके चलते हाँ जिथे कि एक्स प्रेजिडेंट जय सिंह और मौजूदा प्रेजिडेंट दीपक बंसल और खास तौर पर ये मोढ़ी जदों भी यह परेड की शुरुआत हुई सीगी बॉबी कलोटिया जी और कमलेश मेहता वो स्टिल बरकरार और इंदू उत्थे सारे जानी कहना मतलब कि उन्होंने एकदम इस एक गल जी हैगी कि बढ़ते मीह दे विच मीह कहिंदा मैं अजे पैना और इधरों कहते कि नहीं जी असी परेड तक कढ़नी कढ़नी आ। तो आओ फिर मारते हैं नज़र, लैके चलते हैं हिक्सविल। I'm State Senator Kevin Thomas. We are here in Hicksville and we are celebrating our annual India Day Parade. For Nassau County to succeed, we must all be one. And the Indian American community is a very important part of that. India has been a nation now 75 years. This is the 10th time the parade's been held in Hicksville. Obviously, we couldn't have it to any great scale last year, but we're making up for it this year. So I'm Joe Saladino. I'm here with my team from the town of Oyster Bay, and we're very happy to celebrate it with all of you. Saying welcome to the 10th anniversary of India Day Parade. We are very happy to be here, rain or shine. It's a beautiful day. Congratulations to you all. Shri Akal to everyone. Bado ko pranam, choto ko dher sara pyar. Aaj ke din ke liye sabko bohut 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 badhai ho. I mean, it's such a pleasure being here. I flew in all the way from Houston. I thank the entire IDP organization. Jo sanu azadi assi bahut hi mehngi layi hoyi hai. So sare enjoy kar rahe apne ancestor nu yaad karke. I am so happy to be here to celebrate, to thank the community for all of its many contributions to our county. We all originally came from India. We are here, we have adopted this country of America, even though we are Americans, but we are very proud. It's more important to salute the flag than me talking. I'm going to yield my time to my county executive and the state controller town directly. Thank you. Also, I welcome our Consul General of New York, Rajiv Jaiswalji. So thank you, sir. Thank you for coming. शुभ आशीष मागे
सब ये गाथा जन गण मंगल दायक जय हे भारत भाग्य विधाता जय हे जय हे जय हे जय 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 हे The contributions of the Indian community right here in Nassau County on Long Island across New York State across the United States of America. Thank you for giving us a Vice President of the United States as well. A lot of celebrations lined up, and I hope that you are going to join us in all these celebrations in large numbers. You know, today is a celebration of India, but it is equally a celebration of America, of United States of America, of India-US friendship, and of our diaspora here, which has contributed significantly to the progress and prosperity of this beautiful country and to the progress and prosperity of India as a nation. Yes, sir. Guru is somebody who guides us, who gives us principles, evaluation, who gives us a guidance towards divinity. There is a saying in India that says, Guru Gokam do khade kaafi laakho paaye. वही हरी गुरु आपने गोविंद देव मिला We have a great friendship with India and America, and the contributions of the Indian American people in science, technology. A big thank you to all of you coming out here. I hope it just makes it better. Thank you so much for getting me here. And I'm very honored to be a part of it, and I hope it's great. पटेल ब्रदर तो परेड निकली हैगी आ और तुसीं देखिया कि तिरंगा झंडा फहराया गया इंडियन कौंसलेट उत्थे पहुँचे सीगे और भी जिहड़े डिग्निटी सीगे सारिआं ने बिच दरम्यान क्योंकि यह पटेल ब्रदर तो लैके आसा माई मंदिर तक इस परेड का रूट सीगा और सेंटर दे विच ही किसान मोर्चा उन्हां दा प्रोटेस्ट किस तरीके नाल होया और एक जिहड़ी मैनू गल वधिया लगी कि किसानां दे प्रोटेस्ट की इज्जत रखते हुए उन्हां नूं रिस्पैक्ट दिंदे हुए जदों परेड
ਜਿੱਥੇ ਆਸਾ ਮਾਈ ਮੰਦਰ ਵਿੱਚ ਸਟੇਜ ਲੱਗੀ ਹੋਈ ਸੀ ਉੱਥੇ ਪਹੁੰਚੀ ਹੈਗੀ ਆ ਤਾਂ ਪ੍ਰੋਟੈਸਟਰ ਵੀ ਉੱਥੇ ਪਹੁੰਚ ਗਏ ਕਿਸਾਨ ਮੋਰਚਾ ਵਾਲੇ ਆਈਡੀਪੀ ਦੇ ਮੈਂਬਰਾਂ ਨੇ ਆਪਸ ਦੇ ਵਿੱਚ ਮਿਲ ਕੇ ਸਲਾਹ ਕਰਕੇ ਕੁਝ ਦੇਰ ਲਈ ਸਟੇਜ ਜਿਹੜੀ ਹੈਗੀ ਆ ਕਿਸਾਨ ਮੋਰਚਾ ਪ੍ਰੋਟੈਸਟਰ ਨੂੰ ਦੇ ਦਿੱਤੀ। ਇਹ ਤੁਸੀਂ ਵੇਖੋਗੇ ਹੁਣ ਨਜ਼ਾਰਾ। ਪ੍ਰੋਟੈਸਟ ਦਾ ਹੋਣ ਤੋਂ ਬਾਅਦ ਫਿਰ ਬੱਚਿਆਂ ਦਾ ਗੀਤ ਸੰਗੀਤ ਦਾ ਪ੍ਰੋਗਰਾਮ ਵੀ ਚੱਲਿਆ ਅਤੇ ਆਓ ਵੇਖਦੇ ਹਾਂ। ਤੁਹਾਨੂੰ ਸਭ ਨੂੰ ਮੇਰੀ ਜੇ ਜਸਬੀਰ ਸਿੰਘ ਜੀ ਦੀ ਸਤਿ ਸ਼੍ਰੀ ਅਕਾਲ। ਮੈਂ ਇੱਥੇ ਆਈਡੀਪੀ ਦੇ ਹਿਕਸਵਿਲ ਦੀ ਪਰੇਡ ਵਿੱਚ ਹੈਗਾ ਅੱਜ। ਮੇਰੇ ਨਾਲ ਦੀਪਕ ਬੰਸਲ ਖੜ੍ਹੇ ਨੇ ਅਤੇ ਮੇਰੇ ਨਾਲ ਬਾਕੀ ਦੇ ਡਾਂਸਰ ਅਤੇ ਪਰਫੋਰਮਰ ਖੜ੍ਹੇ ਨੇ ਅਤੇ ਅੱਜ ਇੰਨਾ ਆਨੰਦ ਆ ਰਿਹਾ। ਇਸ ਮੌਸਮ ਵਿੱਚ ਵੀ ਲੋਕ ਜੁੜੇ ਨੇ ਨਾਲ ਆ ਕੇ, ਪਰਫੋਰਮੈਂਸ ਵੀ ਚੱਲ ਰਹੀਆਂ, ਵਿਊਅਰਸ ਵੀ ਹੈਗੇ ਨੇ ਔਰ ਪਰੇਡ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਸਾਡੇ ਸਾਰੇ ਗਵਰਨਮੈਂਟ ਅਫੀਸ਼ਲ ਵੀ ਸਾਡੇ ਨਾਲ ਸੀ, ਸਾਡੀ ਸੈਲੈਬ੍ਰਿਟੀ ਇਲਿਆਨਾ ਡੀ ਕਰੂਜ਼ ਅਤੇ ਹੋਰ ਸੈਲੈਬ੍ਰਿਟੀਜ਼ ਵੀ ਨਾਲ ਸੀ। ਅਤੇ ਇਸ ਮੌਸਮ ਵਿੱਚ ਵੀ ਸਵੇਰੇ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਪਰ ਸਾਡੇ ਦੀਪਕ ਬੰਸਲ ਜੀ ਨੇ ਕਿਹਾ ਦ ਸ਼ੋਅ ਮਸਟ ਗੋ ਔਨ। ਇਹ ਦੇਖੀਏ ਆਪ ਛੋਟੇ ਛੋਟੇ ਬੱਚੋਂ ਮੇਂ ਕਿਤਨਾ ਉਤਸ਼ਾਹ ਹੈ ਹਮਾਰੀ 75th ਇੰਡੀਪੈਂਡੈਂਸ ਡੇ ਕਾ। ਸੋ ਐਵਰੀਬਾਡੀ ਇਜ਼ ਇੰਜੋਇੰਗ ਹੈਵਿੰਗ ਏ ਫਨ ਓਵਰ ਹੇਅਰ। ਹਮ ਯਹਾਂ ਸਭੀ ਇਕੱਠੇ ਹੋਏ ਹੈ ਜੋ ਹਮਾਰੀ ਦੇਸ਼ ਕੀ ਆਜ਼ਾਦੀ ਕੇ ਲਈ ਜਿਨ ਸ਼ਹੀਦੋ ਨੇ ਆਪਣੀ ਕੁਰਬਾਨੀਆਂ ਦੀ ਹੈ ਉਨਕੇ ਹਮ ਆਪਣਾ ਟ੍ਰਿਬਿਊਟ ਦੇਣੇ ਕੇ ਲੀਏ ਟੂ ਪੇ ਦਾ ਰਿਸਪੈਕਟ ਐਂਡ ਲਵ ਟੂ ਦੈਮ। ਸੋ ਆਜ ਸਭੀ ਲੋਕ ਇਕੱਠੇ ਹੋਏ ਹੈ ਇਸ ਬਾਰਿਸ਼ ਕੇ ਮੌਸਮ ਮੇਂ ਵੀ ਹਮਾਰੀ ਕਮਿਊਨਿਟੀ ਨੇ ਔਰ ਹਮਾਰੀ ਐਡਮਿਨਿਸਟ੍ਰੇਸ਼ਨ ਨੇ ਸਭੀ ਨੇ ਹਮਾਰਾ ਪੂਰਾ ਸਾਥ ਦਿਆ ਟੂ ਮੇਕ ਦਿਸ ਪਰੇਡ ਸਕਸੈਸਫੁਲ। ਸੋ ਥੈਂਕ ਯੂ ਸੋ ਮਚ ਫੋਰ ਦਾ ਮੀਡੀਆ ਆਲਸੋ ਦੇ ਕਵਰਿੰਗ ਫੋਰ ਅਵਰ ਪਰੇਡ। ਤੁਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਇਹ ਇੰਡੀਆ ਡੇ ਪਰੇਡ ਜਿਹੜੀ 10ਵੀਂ ਪਰੇਡ ਸੀਗੀ ਹਿਕਸਵਿਲ ਦੇ ਵਿੱਚ ਕੱਢੀ ਗਈ IDP ਵੱਲੋਂ। ਜਸਵੀਰ ਜੈ ਸਿੰਘ ਔਰ ਦੀਪਕ ਬੰਸਲ ਔਰ ਬੌਬੀ ਕਲੋਟੀਆ, ਕਮਲੇਸ਼ ਮਹਿਤਾ। ਮਗਰ ਇਹ ਸੀਗਾ ਕਿ ਜਦੋਂ ਪ੍ਰੋਟੈਸਟਰ ਸਟੇਜ ਦੇ ਸਾਹਮਣੇ ਪਹੁੰਚ ਗਏ ਤਾਂ ਜਿੰਨੇ ਵੀ ਡਿਗਨਿਟੀ ਸੀਗੇ ਮੇਰਾ ਖਿਆਲ ਆ ਕਿ ਉਹਨਾਂ ਨੂੰ ਸੇਫਟੀ ਲਈ ਉੱਥੋਂ ਚਲੇ ਗਏ। ਪੁਲਿਸ ਵੀ ਉੱਥੇ ਪਹੁੰਚੀ, ਤੁਸੀਂ ਸਾਰਾ ਕੁਝ ਵੇਖਿਆ ਹੈਗਾ। ਮੈਂ ਇਹ ਮਹਿਸੂਸ ਕਰਦਾ ਹੈਗਾ ਕਿ ਪ੍ਰੋਟੈਸਟਰਸ ਦਾ ਪ੍ਰੋਟੈਸਟ ਜਾਇਜ਼ ਹੈਗਾ। ਅਮੈਰੀਕਾ ਦੇ ਵਿੱਚ ਫਰੀਡਮ ਆਫ ਸਪੀਚ ਹੈਗੀ ਆ, ਤੁਸੀਂ ਆਪਣੀ ਗੱਲ ਪੂਰੇ ਕਹਿਣਾ, ਮਤਲਬ ਕਿ ਜੋ ਤੁਸੀਂ ਕਹਿਣਾ ਚਾਹੁੰਦੇ ਹੈਗੇ ਆ ਕਹਿ ਸਕਦੇ ਹੈਗੇ ਆ।
पर उहदे विच क्योंकि असीं कैमरे दे नाल रिकॉर्डिंग्स करदे हैगे आ तां कुछ चीज़ां इहो जिहियां वेखण नूं भी मिलियां ते सुणन नूं भी मिलियां प्रोटेस्टर वल्लों कि जिहड़ियां मेरा ख्याल आ कि जिथे छोटे छोटे बच्चे जां लेडीज़ हैगियां आ तो वह गल्लां उत्थे शोभदियां नहीं हैगियां। अगे तो प्रोटेस्टर नूं इस चीज़ का ध्यान रखना चाहिए हैगा। तो आओ हुण आपां इक लैणे छोटी जी ब्रेक, उस तो बाद फिर तुहानूं दिखा लांगे तीआं दा मेला। ब्रेक तो बाद तुहाडा निघा स्वागत हैगा। तो आओ आपां चलदे हैगे अरिजोना। अरिजोना दे विच प्रोग्राम करदे हैगे आ साडे जी रिप्रजेंटेटिव हैगे आ मंजू बालिया। उहनां दे घरे तीआं दा मेला लग गया। मीना शर्मा जी भी उत्थे पहुँचे, तो होर भी बीबियां पहुँचियां और यह नज़ारा वेखण वाला हैगा कि गाने नहीं लगाए गए मगर खुद गाया गया और फैमिलियां इकट्ठियां हुई। ਤੁਸੀਂ ਸਾਰੇ ਇੱਥੇ ਆਏ ਤੀਆਂ ਵਾਸਤੇ ਅਤੇ ਜਸ ਪੰਜਾਬੀ ਦੀ ਟੀਮ ਵੱਲੋਂ ਅਸੀਂ ਤੁਹਾਡਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਅਤੇ ਆਓ ਤੁਹਾਨੂੰ ਅਸੀਂ ਮਿਲਾਉਂਦੇ ਹਾਂ ਕੁਝ ਇਹੋ ਜਿਹੇ ਸ਼ਖਸੀਅਤ ਦੇ ਨਾਲ ਜਿਹੜੇ ਕਿ ਆਪਣਾ ਪਿੰਡ ਕਦੇ ਨਹੀਂ ਭੁੱਲਿਆ ਅਤੇ ਆਪਣੇ ਤਿਉਹਾਰ ਕਦੇ ਨਹੀਂ ਭੁੱਲੇ ਅਤੇ ਉਹ ਤਿਉਹਾਰਾਂ ਨੂੰ ਲੈ ਕੇ ਜਿਹੜਾ ਅਸੀਂ ਅੱਜ ਪ੍ਰੋਗਰਾਮ ਕੀਤਾ ਹੈ ਇਹ ਵੰਨ ਸਵੰਨੇ ਪਾਏ ਕੱਪੜੇ ਸਾਰੇ ਜਣੇ ਇੱਥੇ ਆਏ ਨੇ ਅਤੇ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਤੁਹਾਨੂੰ ਪੁੱਛਾਂਗੇ ਆਹ ਦੋਨੋਂ ਸਾਡੇ ਨਾਲ ਨੇ ਔਰ ਇਹ ਦੋਨੋਂ ਕੁੜਮਣੀਆਂ ਨੇ ਸਾਡੇ ਮਤਲਬ ਲੜਕੀਆਂ ਜਿਹੜੀਆਂ ਸੀ ਜਦੋਂ ਵਿਆਹੀਆਂ ਨਹੀਂ ਸੀ ਹੁੰਦੀਆਂ ਹਾਂਜੀ ਵਿਆਹੀਆਂ ਜਾਂਦੀਆਂ ਸੀ ਉਹ ਸਹੁਰੇ ਜਾਂਦੀਆਂ ਸੀ ਹਾਂਜੀ ਭਰਾ ਉਹਨਾਂ ਨੂੰ ਲੈ ਕੇ ਆਉਂਦੇ ਸੀ ਭਾਜੀ ਲੈ ਕੇ ਅਤੇ ਮੁੜ ਕੇ ਉਹ ਤੀਆਂ ਮਨਾਉਂਦੀਆਂ ਸੀ ਸਾਰੀਆਂ ਇਕੱਠੀਆਂ ਹੋ ਕੇ ਤੀਆਂ ਤੇ ਜਾਂਦੀਆਂ ਨੱਚਦੀਆਂ ਟੱਪਦੀਆਂ ਅਤੇ ਪੀਂਘਾਂ ਜੋੜਦੀਆਂ ਸੀ ਅਤੇ ਸਾਉਣ ਦਾ ਮਹੀਨਾ ਸਾਵੇਂ ਮਨਾਉਂਦੀਆਂ ਸੀ ਤੀਆਂ ਨੂੰ ਇੱਕ ਮਹੀਨਾ ਸਾਉਣ ਦਾ ਮਹੀਨਾ ਜਿਹੜਾ ਸੀ ਉਹ ਪੇਕੇ ਰੱਖਦੇ ਹੁੰਦੇ ਸੀ ਪਹਿਲਾਂ ਸਾਉਣ ਜਿਹੜਾ ਇਹ ਵੀਰੀ ਅਤੇ ਮਦਰ ਇਨ ਲਾ ਨੇ ਤੁਹਾਨੂੰ ਕਿੱਦਾਂ ਲੱਗਦਾ ਜਦੋਂ ਤੁਹਾਡੀ ਨੂੰ ਹੁਣ ਇਸ ਫੀਨਿਕਸ ਦੇ ਵਿੱਚ ਪੰਜਾਬ ਨੂੰ ਜਾਗਰੂਕ ਕਰਦੀ ਹੈ ਆਪਣੇ ਸੱਭਿਆਚਾਰਕ ਮੰਚ ਨੂੰ ਲੈ ਕੇ ਚੱਲਦੀ ਹੈ ਅਤੇ ਗਾਣਾ ਵੀ ਬਹੁਤ ਸੋਹਣਾ ਗਾਉਂਦੀ ਹੈ ਮੈਨੂੰ ਬਹੁਤ ਚੰਗਾ ਲੱਗਦਾ ਹੈ ਜਦੋਂ ਇਹਦਾ ਵਿਆਹ ਹੋਇਆ ਸੀ ਇੱਕ ਦੋ ਮਹੀਨੇ ਬਾਅਦ ਮੇਰੇ ਛੋਟੇ ਬੇਟੇ ਦਾ ਵਿਆਹ ਹੋਇਆ ਸੀ ਇਹ ਬਹੁਤ ਉੱਥੇ ਨੱਚੀ ਗਾਈ ਇਹ ਸਾਡੇ ਜਿਹੜੇ ਪਰਿਵਾਰ ਦੀਆਂ ਬੇਟੀਆਂ ਸੀ ਉਹ ਬਹੁਤ ਖੁਸ਼ ਹੋਈਆਂ ਵੀ ਆਉਂਦਿਆਂ ਸਾਰੀ ਸਾਡੀ ਭਰਜਾਈ ਜਿਹੜੀ ਆ ਉਹ ਮਤਲਬ ਵੀ ਬਹੁਤ ਵਧੀਆ ਸਾਡੇ 'ਚ ਰਚ ਮੇਚ ਕੇ ਤੇ ਕਰਦੀ ਹੈ ਇਹ ਸਰਬਜੀਤ ਹੈ ਇੰਦੂ ਹੈ ਅਭਿਲਾਸ਼ਾ ਹੈ ਪੂਨਮ ਹੈ ਸਰਬਜੀਤ ਦੇ ਦੋਨੋਂ ਮੰਮੀਆਂ ਨੇ ਇਹ ਵੀ ਦੋਨੋਂ ਕੁੜਮਣੀਆਂ ਨੇ ਜਸਮੀਤ ਵੀਰੀ ਭਿੰਦਰ ਜੀ ਡੈਲਸ ਤੋਂ ਸਪੈਸ਼ਲੀ ਆਏ ਨੇ ਇਹ ਪੂਨਮ ਹੈ ਇਹ ਪੂਨਮ ਦੇ ਮੰਮੀ ਹੈ ਪੂਨਮ ਤੇ ਤੁਸੀਂ ਕਿੱਥੋਂ ਦੀ ਹੈਗੇ ਅਸੀਂ ਹਰਿਆਣੇ ਤੋਂ ਕੈਥਨ ਤੋਂ ਕੈਥਨ ਤੋਂ ਆਪਣੇ ਹਰਿਆਣੇ ਦੇ ਵਿੱਚ ਵੀ ਤੀਆਂ ਮਨਾਈਆਂ ਜਾਂਦੀਆਂ ਬਹੁਤ ਜ਼ਿਆਦਾ ਮਨਾਈਆਂ ਜਾਂਦੀਆਂ ਤੁਸੀਂ ਜਦ ਛੋਟੇ ਹੁੰਦੇ ਸੀ ਤੁਸੀਂ ਮਨਾਉਂਦੇ ਸੀਗੇ ਤੀਆਂ ਅਸੀਂ ਤਾਂ ਪੰਜਾਬ 'ਚ ਸੀਗੇ ਉਦੋਂ ਹਾਂਜੀ ਨਾਨੀ ਸੀ ਹਰਿਆਣੇ 'ਚ ਜ਼ਿਆਦਾ ਮੰਨਦੇ ਸ਼ਾਕਾ
ਤੀਆਂ ਦਾ ਪ੍ਰੋਗਰਾਮ ਚੱਲ ਰਿਹਾ ਹੈਗਾ ਆ ਔਰ ਸਾਡੀਆਂ ਭੈਣਾਂ ਬੀਬੀਆਂ ਮਾਤਾਵਾਂ ਰੰਗ ਬਿਰੰਗੇ ਲਿਬਾਸ ਪਾ ਕੇ ਸੂਟ ਪਹਿਨ ਕੇ ਪਹੁੰਚੇ ਹੋਈਆਂ ਹੈਗੀਆਂ ਤਾਂ ਇਸ ਦੇ ਨਾਲ ਹੀ ਆਪਾਂ ਹੁਣ ਚੱਲਦੇ ਹੈਗੇ ਹਾਂ ਮਨਾਸਸ ਵਰਜੀਨੀਆ ਦੇ ਵਿੱਚ ਜੀ ਹਾਂ ਮਨਾਸਸ ਵਰਜੀਨੀਆ ਦੇ ਵਿੱਚ ਜਿੱਥੇ ਸਿਰਮੁਖ ਸਿੰਘ ਮਾਨਕੁੰਜ ਨੇ ਸਾਨੂੰ ਇਹ ਰਿਪੋਰਟ ਭੇਜੀ ਹੈਗੀ ਆ ਮੇਲਾ ਪੰਜਾਬਣਾ ਦਾ ਮੇਲਾ ਪੰਜਾਬਣਾ ਦੀ ਟੀਮ ਨੂੰ ਮੇਰੇ ਨਾਲ ਅੱਜ ਸਾਰੀ ਮੇਲਾ ਪੰਜਾਬਣਾ ਦੀ ਟੀਮ ਖੜੀ ਹੋਈ ਆ ਬੜੇ ਸਕਸੈਸਫੁਲੀ ਅਸੀਂ ਅੱਜ ਮੇਲਾ ਪੰਜਾਬਣਾ ਦੀ ਟੀਮ ਨੂੰ ਕਰ ਚੁੱਕੇ ਆ ਅਤੇ ਮੇਰੇ ਨਾਲ ਹੈਗੇ ਆ ਦਿਸ ਇਜ਼ ਲੱਕੀ ਰਹੇਜਾ ਐਂਡ ਵੀ ਹੈਡ ਅ ਵੈਰੀ ਸਕਸੈਸਫੁਲ ਇਵੈਂਟ ਆਫ ਮੇਲਾ ਪੰਜਾਬਣਾ ਦਾ ਇਟ ਵਾਜ਼ ਵੈਰੀ ਇੰਸਪਾਇਰਿੰਗ ਇਟ ਕਨੈਕਟਡ ਅਸ ਟੂ ਆਰ ਕਲਚਰ ਐਂਡ ਦੇਰ ਵਰ ਐਵਰੀਬਡੀ ਲਾਈਕ ਕਿਡਸ ਐਂਡ ਲਾਈਕ ਓਲਡਰ ਪੀਪਲ ਐਂਡ ਐਵਰੀਬਡੀ ਹੈਡ ਅ ਬਲਾਸਟ ਥੈਂਕ ਯੂ ਹਾਂਜੀ ਮੈਂ ਵਿੰਮੀ ਕੌਰ ਅਤੇ ਇੱਥੇ ਅਸੀਂ ਬਹੁਤ ਵਧੀਆ ਮੇਲਾ ਮਨਾਇਆ ਵੈ ਸਾਡੇ ਵੈਂਡਰਸ ਵੀ ਬੜੇ ਖੁਸ਼ ਨੇ ਉਹਨਾਂ ਦੀ ਬਹੁਤ ਜ਼ਿਆਦਾ ਲੋਕਾਂ ਨੇ ਸ਼ੋਪਿੰਗ ਵੀ ਕੀਤੀ ਹੈ ਅਤੇ ਗਿੱਧਾ ਭੰਗੜਾ ਬਹੁਤ ਕੁਛ ਹੋਇਆ ਅਨਲਿਮਿਟਡ ਫਨ ਹੋਇਆ ਅਸੀਂ ਬਹੁਤ ਇੰਜੋਏ ਕੀਤਾ ਹੋਪ ਸੀ ਯੂ ਆਲ ਐਵਰੀ ਈਅਰ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਡਾਕਟਰ ਗਗਨਦੀਪ ਕੌਰ ਹੈ ਮੇਰਾ ਇਹ ਪਹਿਲਾ ਇਵੈਂਟ ਹੈ ਅੱਜ ਮੈਂ ਇੱਥੇ ਆਪਣੀ ਮੇਲਾ ਪੰਜਾਬਣਾ ਦੀ ਟੀਮ ਨਾਲ ਇਕੱਠੀ ਹੋਈ ਹਾਂ ਮੇਰੇ ਲਈ ਬਹੁਤ ਹੀ ਜ਼ਿਆਦਾ ਹੈਰਾਨੀ ਦੀ ਗੱਲ ਹੈ ਅਤੇ ਉਹਦੇ ਨਾਲ ਦੀ ਨਾਲ ਇਹ ਬਹੁਤ ਹੀ ਜ਼ਿਆਦਾ ਸ਼ੁਭ ਚਿੰਤਕ ਮੌਕਾ ਹੈਗਾ ਕਿ ਸਾਡੀ ਪੰਜਾਬੀਅਤ ਸੱਭਿਆਚਾਰ ਸਾਡੀ ਪੰਜਾਬੀਅਤ ਪਹਿਰਾਵਾ ਸਾਡੀ ਪੰਜਾਬੀਅਤ ਗਾਣੇ ਫੋਕ ਡਾਂਸਿਸ ਹਰ ਚੀਜ਼ ਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਹੈਗੇ ਹਾਂ ਸਾਡੀਆਂ ਪੁਰਾਣੀਆਂ ਜਨਰੇਸ਼ਨਸ ਅਗਲੀਆਂ ਜਨਰੇਸ਼ਨਸ ਨੂੰ ਪਾਸ ਔਨ ਕਰ ਰਹੀਆਂ ਨੇ ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ ਸੋ ਮੈਂ ਦਿਲੋਂ ਧੰਨਵਾਦੀ ਹਾਂ ਜਸ ਪੰਜਾਬੀ ਟੀਵੀ ਦੇ ਵੱਲੋਂ ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਕਵਰੇਜ ਦਿੱਤੀ ਆਮ ਰੀਅਲੀ ਥੈਂਕਫੁਲ ਟੂ ਯੂ ਐਂਡ ਥੈਂਕਫੁਲ ਟੂ ਆਲ ਦਾ ਆਡੀਅੰਸ ਹੂ ਜੁਆਇੰਡ ਅਸ ਔਨ ਦਾ ਸਟੇਜ ਐਂਡ ਮੇਡ ਦਿਸ ਈਵੈਂਟ ਬਲਾਸਟ ਤੁਹਾਡੇ ਕੋਈ ਸਟੋਰੀ ਤਾਂ ਭੇਜਦਿਆ ਕਰੋ ਜਿੱਦਾਂ ਵੈਸੇ ਹੁਣ ਵਧੀਆ ਹੈਗਾ ਕਿ ਅਰਜੋਨਾ ਤੋਂ ਸਟੋਰੀ ਆ ਗਈ ਹੈਗੀ ਆ ਔਰ ਬੀਬੀਆਂ ਦਾ ਤੀਆਂ ਦਾ ਮੇਲਾ ਔਰ ਸਾਰਾ ਪ੍ਰੋਗਰਾਮ ਚੱਲ ਰਿਹਾ ਹੈਗਾ ਆ ਔਰ ਕੋਈ ਵੀ ਇਨਫੋਰਮੇਸ਼ਨ ਭੇਜਣੀ ਚਾਹੋ ਜਾਂ ਲੈਣੀ ਚਾਹੋ ਤੁਸੀਂ ਇਨਫੋ ਐਟ ਜਸ ਬਰੋਡਕਾਸਟਿੰਗ ਡੋਟ ਕਾਮ ਜਾਂ ਦੀਪਕ ਐਟ ਜਸ ਬਰੋਡਕਾਸਟਿੰਗ ਡੋਟ ਕਾਮ ਦੇ ਉੱਤੇ ਇੱਕ ਮੈਂ ਆਹ ਨਿਸ਼ਾਨ ਕਰਦਾ ਫੋਨ ਦਾ ਹੁੰਦਾ ਤੁਸੀਂ ਕਾਲ ਵੀ ਕਰ ਸਕਦੇ ਹੈਗੇ ਹਾਂ ਜੀ ਹਾਂ ਸਾਡੇ ਸਟੂਡੀਓ ਦੇ ਉੱਤੇ ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ ਆਪ ਸਭ ਨੂੰ ਦੀਪਕ ਤਿਮਾ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਰੱਬ ਰਾਖਾ